सारिਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਆ ਡਿਜ਼ਾਈਨ ਬਣਾਉਣਾ ਦੱਸਣ ਲੱਗੀ ਆ। ਇਹ ਵੀ ਮੇਰੇ ਆਪਣੇ ਵੀਵਰ ਜਿਨ੍ਹਾਂ ਨੇ ਮੈਨੂੰ ਡਿਜ਼ਾਈਨ ਦੀ ਪਿਕ ਭੇਜੀ ਤੇ ਡਿਜ਼ਾਈਨ ਮੈਂ ਬਣਾ ਕੇ ਤਿਆਰ ਕੀਤਾ ਹੈ। ਇਹ 22 ਸਿਲਾਈਆਂ 'ਚ ਆਪਣਾ ਡਿਜ਼ਾਈਨ ਬਣਿਆ ਵਾ। 19 ਫੰਦਿਆਂ ਦਾ ਇੰਨਾ ਆਪਣਾ ਡਿਜ਼ਾਈਨ ਆ। ਜਦੋਂ ਵੀ ਆਪਾਂ ਸਿਲਾਈ ਤੇ ਫੰਦੇ ਪਾਉਣੇ 19 ਫੰਦਿਆਂ ਦੇ ਹਿਸਾਬ ਨਾਲ ਫੰਦੇ ਪਾ ਕੇ 8 ਫੰਦੇ ਆਪਾਂ ਵੱਧ ਪਾਵਾਂਗੇ। ਇਹ ਆਪਾਂ ਜਿਹੜਾ ਡਿਜ਼ਾਈਨ ਹੈ ਜੈਂਟਸ ਸਵੈਟਰ ਤੇ ਵੀ ਡਿਜ਼ਾਈਨ ਪਾ ਸਕਦੇ ਆ, ਆਪਣੀ ਕੋਟੀ ਜੈਕਟ ਤੇ ਵੀ ਇਹ ਡਿਜ਼ਾਈਨ ਜਿਹੜਾ ਪਾ ਸਕਦੇ ਆ। ਹੁਣ ਮੈਂ ਤੁਹਾਨੂੰ ਬਣਾਉਣਾ ਦੱਸਦੀ ਆਪਾਂ ਇਹਨੂੰ ਕਿਵੇਂ ਬਣਾਵਾਂਗੇ। ਆ 27 ਫੰਦੇ ਪਾ ਕੇ ਜਿਹੜਾ ਡਿਜ਼ਾਈਨ ਮੈਂ ਬਣਾਇਆ ਵਾ, ਹੁਣ ਮੈਂ ਤੁਹਾਨੂੰ ਬਣਾਉਣਾ ਦੱਸਦੀ ਆਪਾਂ ਇਹਨੂੰ ਕਿਵੇਂ ਬਣਾਵਾਂਗੇ। ਆ ਵੇਖੋ, ਆ ਮੈਂ 27 ਫੰਦੇ ਪਾ ਕੇ 2 ਸਿਲਾਈਆਂ ਜਿਹੜੀਆਂ ਮੈਂ ਪਲੇਨ ਬਣਾ ਲਈਆਂ ਵਾ। ਹੁਣ ਆਪਾਂ ਡਿਜ਼ਾਈਨ ਸ਼ੁਰੂ ਕਰਦੇ ਹਾਂ। ਪਹਿਲੇ 2 ਫੰਦੇ ਉਲਟੇ, ਆ ਜਿਹੜਾ 4 ਫੰਦਿਆਂ ਦੇ ਵਿੱਚ ਮੈਂ ਸੰਗਲ ਬਣਾਉਂਗੀ, ਕੇਬਲ ਬਣਾਉਂਗੀ। ਇਹ ਤੁਸੀਂ ਕੋਈ ਵੀ ਡਿਜ਼ਾਈਨ ਪਾ ਸਕਦੇ ਹੋ। ਮੈਂ ਇੱਥੇ ਇਸ ਤਰੀਕੇ ਅੱਗੇ ਧਾਗੇ ਦੋਵੇਂ ਕਰਕੇ 2 ਇੱਦਾਂ ਪਿੱਛੇ ਨੂੰ ਧਾਗਾ ਖਿੱਚਦਾ, ਫਿਰ ਦੋਵੇਂ ਧਾਗੇ ਅੱਗੇ ਕਰਕੇ 2 ਫੰਦੇ ਉਲਟੇ ਉਹਨੇ ਆਪਣਾ ਬਾਕੀ ਧਾਗਾ ਪਿੱਛੇ ਨੂੰ ਖਿੱਚਦਾ। ਮੈਂ ਇਸ ਤਰੀਕੇ ਜਿਹੜੀ ਇਹ ਕੇਬਲ ਬਣਾਉਂਗੀ। ਅੱਗੇ ਆਪਣੇ 2 ਫੰਦੇ ਫਿਰ ਉਲਟੇ। ਹੁਣ 11 ਫੰਦੇ ਆਪਾਂ ਬਣਾਉਣੇ। 1 ਫੰਦਾ ਸਿੱਧਾ, 1 ਉਲਟਾ, 2 3 4 5 6 7 8 9 10 11 ਫੰਦੇ ਇਸ ਤਰੀਕੇ ਬਣਾ ਕੇ ਅੱਗੇ ਫਿਰ ਆਪਾਂ 2 ਫੰਦੇ ਉਲਟੇ। ਹੁਣ ਇੱਥੇ ਫਿਰ ਆਪਾਂ 4 ਫੰਦਿਆਂ ਦੇ ਵਿੱਚ ਕੇਬਲ ਬਣਾਵਾਂਗੇ ਇਸ ਤਰੀਕੇ। ਫਿਰ ਅੱਗੇ ਧਾਗਾ, ਦੋਵੇਂ ਧਾਗੇ ਆਪਾਂ ਵੇਖੋ ਅੱਗੇ ਕਰਕੇ 2 ਫੰਦੇ ਉਲਟੇ, ਬਾਕੀ ਧਾਗਾ ਆਪਾਂ ਪਿੱਛੇ ਨੂੰ ਖਿੱਚ ਲਿਆ। ਲਾਸਟ ਵਾਲੇ 2 ਫੰਦੇ ਆਪਣੇ ਉਲਟੇ। ਉਲਟੀ ਸਿਲਾਈ ਜਿਹੜੀ ਆ ਸਿੱਧੇ ਫੰਦਿਆਂ ਦੇ ਸਿੱਧੇ ਫੰਦੇ, ਉਲਟੇ ਫੰਦਿਆਂ ਦੇ ਉਲਟੇ ਫੰਦੇ। ਆ ਵੇਖੋ, ਆ 4 ਫੰਦੇ ਆਪਣੇ ਉਲਟੇ ਆਉਣਗੇ, 2 ਫੰਦੇ ਸਿੱਧੇ, ਅੱਗੇ 11 ਫੰਦੇ ਆਪਣੇ, 1 ਫੰਦਾ ਉਲਟਾ, 1 ਫੰਦਾ ਸਿੱਧਾ। 11 ਫੰਦੇ ਆਪਾਂ ਇਸ ਤਰੀਕੇ ਬਣਾਵਾਂਗੇ। ਇਹ ਡੱਬੀ ਜਿਹੜੀ ਤੁਸੀਂ 10 ਸਿਲਾਈਆਂ ਦੇ ਵਿੱਚ ਵੀ ਕੰਪਲੀਟ ਕਰ ਸਕਦੇ ਹੋ, 12 ਸਿਲਾਈਆਂ ਦੇ ਵਿੱਚ ਵੀ, 14 ਸਿਲਾਈਆਂ ਦੇ ਵਿੱਚ ਵੀ। ਹੁਣ ਫਿਰ 2 ਫੰਦੇ ਉਲਟੇ ਸਿੱਧੇ, ਅੱਗੇ 4 ਫੰਦੇ ਉਲਟੇ, 2 ਫੰਦੇ ਫਿਰ ਸਿੱਧੇ। ਇਹੀ 2 ਸਿਲਾਈਆਂ ਨੂੰ ਮੈਂ ਬਾਰ-ਬਾਰ ਰਿਪੀਟ ਕਰਕੇ 10 ਜਾਂ 12 ਸਿਲਾਈਆਂ ਬਣਾ ਕੇ ਫਿਰ ਅੱਗੇ ਤੁਹਾਨੂੰ ਦਿਖਾਉਣੀ ਆ। ਇੱਕ ਵਾਰ ਮੈਂ ਤੁਹਾਨੂੰ ਵਿਖਾ ਦਿੰਨੀ ਆ। 2 ਫੰਦੇ ਉਲਟੇ, ਇਸ ਤਰ੍ਹਾਂ ਆਪਾਂ ਦੋਵੇਂ ਧਾਗੇ ਅੱਗੇ ਕੀਤੇ, 2 ਫੰਦੇ ਉਲਟੇ ਹੋਣ ਕੇ ਧਾਗਾ ਪਿੱਛੇ ਖਿੱਚ ਲਿਆ। ਫਿਰ ਦੋਵੇਂ ਧਾਗੇ ਅੱਗੇ ਕਰਕੇ 2 ਫੰਦੇ ਆਪਾਂ ਇੱਥੇ ਉਲਟੇ ਹੋਣਾਂਗੇ, ਧਾਗਾ ਪਿੱਛੇ ਖਿੱਚ ਲਾਂਗੇ, 2 ਫੰਦੇ ਉਲਟੇ, 11 ਫੰਦੇ ਜਿਹੜੇ 1 ਫੰਦਾ ਸਿੱਧਾ, 1 ਫੰਦਾ ਉਲਟਾ, 1 ਫੰਦਾ ਸਿੱਧਾ, 1 ਫੰਦਾ ਉਲਟਾ। ਇਸ ਤਰੀਕੇ ਜਿਹੜੇ ਆਪਾਂ 11 ਫੰਦੇ ਉਣਾਂਗੇ। ਫਿਰ 2 ਫੰਦੇ ਉਲਟੇ, ਫਿਰ ਆਪਣੀ ਇਹੀ ਕੇਬਲ ਬਣੂਗੀ 4 ਫੰਦਿਆਂ ਦੇ ਵਿੱਚ। ਇੱਥੇ ਤੁਸੀਂ 2 ਫੰਦਿਆਂ ਦੇ ਵਿੱਚ ਵੀ ਕੇਬਲ ਜਿਹੜੀ ਬਣਾ ਸਕਦੇ ਹੋ। ਆਹ ਵਾਲੀ ਇੱਕ ਸਿੰਗਲ ਵੀ ਬਣਾ ਸਕਦੇ ਹੋ, ਮੈਂ ਡਬਲ ਬਣਾਈ ਆ। 2 ਫੰਦੇ ਉਲਟੇ। ਇਸ ਤਰੀਕੇ ਹੀ ਇਹ ਜਿਹੜਾ ਮੈਂ ਡਿਜ਼ਾਈਨ ਰਿਪੀਟ ਕਰਕੇ 10 ਸਿਲਾਈਆਂ ਬਣਾ ਕੇ ਇਸ ਤੋਂ ਅੱਗੇ ਮੈਂ ਫੇਰ ਵਿਖਾਉਣੀ ਤੁਹਾਨੂੰ। ਆ ਵੇਖੋ, ਮੈਂ 12 ਸਿਲਾਈਆਂ ਇਸ ਤਰੀਕੇ ਜਿਹੜੀਆਂ ਕੰਪਲੀਟ ਕਰ ਲਈਆਂ ਵਾ। ਹੁਣ ਆਪਾਂ 13ਵੀਂ ਸਿਲਾਈ ਤੇ ਆ ਗਏ। ਹੁਣ ਅੱਗੇ 2 फंदे उल्टे, अगे फिर मैं उस तरीके केबल बनाऊंगी,
फिर 2 फंदे अपने उल्टे। ਹੁਣ ਆ ਜਿਹੜੇ ਆਪਣੇ ਵਿਚਲੇ ਸੈਂਟਰ ਵਾਲੇ ਆ 11 ਫੰਦੇ, ਇਹਨਾਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਹੁਣ 1 2 3 4 ਫੰਦੇ ਮੈਂ ਇੱਕ ਫੰਦਾ ਸਿੱਧਾ ਉਲਟਾ ਸਿੱਧਾ ਉਲਟਾ ਵੰਡਿਆ। ਹੁਣ 1 2 3 4 ਫੰਦੇ ਆਪਣੇ ਇੱਧਰ ਰਹਿ ਕੇ, ਆ ਜਿਹੜੇ ਵਿਚਲੇ 3 ਫੰਦੇ ਆ ਇਹਨਾਂ ਨੂੰ ਆਪਾਂ ਉਲਟਾਵਾਂਗੇ। इस तरीके आ पहला फंदा आप अगे ले आंदा। हुण आ जिहड़ा उल्टा फंदा वा इनू आपां लैके आवांगे इस तरीके। ये फंदे नूं आपां सीधा हुण लिया, अगे फिर आ फंदा अपना उल्टा, आ फंदा फिर अपना सीधा बनाए। आप एक फंदा सीधा एक उल्टा एक सीधा ही, पर आप फंदे उल्टा ले आ। बाकी सेम पूरी सिलाई आप उस तरीके बनावांगे। उल्टी सिलाई में इस तरीके बना के अगे तुहानूं दिखाउणी है। चौदह सिलाइयां बन गई, आप 15वीं सिलाई ते आ गए। आ वेखो सीधी सिलाई ते मैं केबल वाले फंदे उन ले आ। हुण अगे अपना डिजाइन वाले फंदे 1 2, पहला फंदा आप सीधा उन लिया उल्टा उन लिया। हुण आ जिहड़े 3 फंदे इन्हां ते अपना डिजाइन बनूगा। आ फंदे नूं आपां इंज सीधा उन के आ 2 फंदे आपां इस तरीके सिलाई ते ले ले। हुण इन्हां नूं वी आपां उल्टा लांगे। आ जिहड़ा फंदा आपां अगे लियाउणा इहनूं आपां पिछे लै जाना वा। इस तरीके आ फंदा मैं सीधा उणिया वा, आ फंदा अपना उल्टा, आ फंदा फिर अपना सीधा, आ फंदा अपना उल्टा। हुण अपने आ 3 फंदियां ते डिजाइन बनूगा। फिर फंदे नूं मैं इंच उल्टा लूँगी। आ 2 फंदे अपने एक उल्टा एक सीधा। बाकी सारे फंदे मैं केबल बना के उल्टी सिलाई बना के फिर विखाउणी तुहानूं। 16 सिलाइयां अपनियां बन गईयां। हुण आपां 17वीं सिलाई ते आ गए। हुण फिर आपां पहले 3 फंदियां दा इन्हां दा डिजाइन बनावांगे। आ फंदा आपां इंज सीधा उन लिया, आ 2 फंदे आपां इस तरह इन्हां नूं आपां फिर उल्टा लांगे। आ फंदा उल्टा मैं बनाया, आ फंदा मैं सीधा बनाया। हुण फिर आ फंदा मैं उल्टा बनाऊंगी। इन्हां 3 फंदियां ते फिर आपां डिजाइन बनावांगे। फिर आप इन्हों उल्टा लिया इस तरीके। आ फंदा उल्टा, आ फंदा फिर सीधा, आ फंदा फिर अपना उल्टा। हुण इन्हां 3 फंदियां ते अपना डिजाइन फिर बनूगा।
ਆ ਫੰਦਾ ਮੈਂ ਸਿੱਧਾ ਬੁਣਿਆ ਵਾ, ਇਹਨੂੰ ਮੈਂ ਉਲਟਾ ਬਣਾਉਂਗੀ, ਇਹਨੂੰ ਮੈਂ ਸਿੱਧਾ ਬਣਾਉਂਗੀ। ਬਾਕੀ ਆ ਜਿਹੜੇ ਕੇਬਲ ਵਾਲੇ ਫੰਦੇ ਮੈਂ ਬਣਾ ਕੇ ਅੱਗੇ ਵਿਖਾਉਣੀ ਤੁਹਾਨੂੰ। 18 ਸਿਲਾਈਆਂ ਆਪਣੀਆਂ ਬਣ ਗਈਆਂ। 19ਵੀਂ ਸਿਲਾਈ ਤੇ ਸਿੱਧੀ ਤੇ ਆ ਮੈਂ ਕੇਬਲ ਵਾਲੇ ਫੰਦੇ ਬਣਾ ਲਏ ਆ। ਹੁਣ ਆਪਣੀ ਆ ਜਿਹੜੀ ਅੱਧਾ ਡਿਜ਼ਾਈਨ ਬਣ ਗਿਆ ਵਾ, ਹੁਣ ਆਪਾਂ ਇਹਨੂੰ ਫੇਰ ਘਟਾਉਂਦੇ ਜਾਵਾਂਗੇ। ਆ ਫੰਦਾ ਆਪਣਾ ਸਿੱਧਾ, ਆ ਫੰਦਾ ਉਲਟਾ। ਹੁਣ ਆ 3 ਫੰਦਿਆਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਆ ਫੰਦਾ ਮੈਂ ਸਿੱਧਾ ਬੁਣਿਆ। ਹੁਣ ਆ ਫੰਦਾ ਆਪਾਂ ਜਿਹੜਾ ਵਾ ਇੱਧਰ ਲੈ ਕੇ ਆਏ, ਆ ਫੰਦਾ ਆਪਾਂ ਇੱਧਰ ਲੈ ਆਏ। ਇਹਨੂੰ ਮੈਂ ਉਲਟਾ ਬੁਣੂੰਗੀ, ਇਹਨੂੰ ਮੈਂ ਫਿਰ ਸਿੱਧਾ ਬੁਣੂੰਗੀ। ਅਗਲਾ ਫੰਦਾ ਉਲਟਾ। ਹੁਣ ਫਿਰ ਆ 3 ਫੰਦਿਆਂ ਤੇ ਆਪਣਾ ਡਿਜ਼ਾਈਨ ਬਣੂਗਾ। ਆ ਵੇਖੋ, ਹੁਣ ਫਿਰ ਇਹਨਾਂ ਨੂੰ ਉਲਟਾ ਲਾਂਗੇ ਆਪਾਂ। ਆ ਫੰਦਾ ਸਿੱਧਾ ਬੁਣਿਆ, ਆ ਫੰਦਾ ਮੈਂ ਉਲਟਾ ਬੁਣਿਆ, ਆ ਸਿੱਧਾ ਬੁਣਿਆ, ਅੱਗੇ ਉਲਟਾ ਸਿੱਧਾ, ਅੱਗੇ ਸੇਮ ਫਿਰ ਉਹੀ 2 ਫੰਦੇ ਉਲਟੇ, 4 ਤੇ ਕੇਬਲ, ਪੁੱਠੀ ਸਿਲਾਈ ਬਣਾ ਕੇ ਫਿਰ ਮੈਂ ਅੱਗੇ ਵਿਖਾਉਣੀ ਆ। ਹੁਣ ਆਪਣੀਆਂ 20 ਸਿਲਾਈਆਂ ਬਣ ਗਈਆਂ। ਹੁਣ ਆਪਾਂ 21ਵੀਂ ਸਿਲਾਈ ਤੇ ਆ ਗਏ ਸਿੱਧੀ ਤੇ। ਆ ਫਿਰ ਮੈਂ ਡਿਜ਼ਾਈਨ ਬਣਾ ਲਿਆ। ਹੁਣ ਆਪਣੇ ਇੱਕ ਫੰਦਾ ਸਿੱਧਾ, ਇੱਕ ਫੰਦਾ ਉਲਟਾ, ਇੱਕ ਫੰਦਾ ਸਿੱਧਾ, ਇੱਕ ਫੰਦਾ ਉਲਟਾ। ਹੁਣ ਆਪਣੇ ਆ ਸਿਰਫ 3 ਫੰਦਿਆਂ ਤੇ ਡਿਜ਼ਾਈਨ ਪਊਗਾ। ਆ ਫੰਦਾ ਆਪਾਂ ਸਿੱਧਾ ਬੁਣਿਆ, ਇਹ 2 ਫੰਦਿਆਂ ਨੂੰ ਆਪਾਂ ਫੇਰ ਉਲਟਾ ਲਾਂਗੇ। ਆ ਵੇਖੋ, ਆ ਫੰਦਾ ਸਿੱਧਾ ਬੁਣਿਆ ਵਾ, ਇਹਨੂੰ ਮੈਂ ਉਲਟਾ ਬੁਣੂੰਗੀ, ਇਹਨੂੰ ਫਿਰ ਮੈਂ ਸਿੱਧਾ ਬੁਣੂੰਗੀ। ਬਾਕੀ ਸਾਰੇ ਇੱਕ ਫੰਦਾ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, 2 ਫੰਦੇ ਉਲਟੇ, ਅੱਗੇ ਡਿਜ਼ਾਈਨ, ਫਿਰ 2 ਫੰਦਿਆਂ ਦਾ ਕੇਬਲ, ਲਾਸਟ ਦੇ 2 ਫੰਦੇ ਉਲਟੇ। ਉਲਟੀ ਸਿਲਾਈ ਫਿਰ ਮੈਂ ਉਲਟੀ ਉਸੇ ਤਰੀਕੇ ਬਣਾਉਂਗੀ। ਆ ਵੇਖੋ, ਇਸ ਤਰੀਕੇ ਆਪਣਾ ਇਹ ਜਿਹੜਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। 22 ਸਿਲਾਈਆਂ 'ਚ ਆਪਾਂ ਇਹ ਡਿਜ਼ਾਈਨ ਜਿਹੜਾ ਬਣਾ ਕੇ ਤਿਆਰ ਕੀਤਾ ਵਾ। ਇਹੀ 22 ਸਿਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ, ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਵਾਂਗੇ। ਜੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰਿਓ, ਤਾਂ ਕਿ ਇਸ ਤਰ੍ਹਾਂ ਨਵੇਂ-ਨਵੇਂ ਡਿਜ਼ਾਈਨ ਤੁਹਾਨੂੰ ਸਿਖਾਉਂਦੀ ਰਵਾਂ।